पंजाब दे विच लगातार चोरियां दे मामले बढ़ रहे ने, पर उसनू लैके पुलिस नू हुण तक कई वड्डियां कामयाबियां हासिल होईयां, जिस नू लैके कई इदां दे ग्रोहां नू काबू करन दे विच पुलिस कामयाब हुई है। दस दिंदे आ कि पिछले दिन ही ब्लाक मजरी थाना पुलिस नू मोटरसाइकिल चोर ग्रोह मिलिया सी, जिन्हां दे कोलों पंज जिहड़े मोटरसाइकिल बरामद होए सी। उस तों बाद प्रैस कॉन्फ्रेंस की गई DSP वल्लों। ਤਾਂ ਇਸ ਵੇਲੇ ਦੀ ਇੱਕ ਵੱਡੀ ਖਬਰ ਤੁਹਾਨੂੰ ਦਿਖਾਉਣ ਜਾ ਰਿਹਾ ਕਿ ਮੁੱਲਾਂਪੁਰ ਪੁਲਿਸ ਨੂੰ ਵੀ ਇੱਕ ਵੱਡੀ ਕਾਮਯਾਬੀ ਹਾਸਲ ਹੋਈ ਹੈ, ਜਦੋਂ ਇੱਕ ਚੋਰ ਨੂੰ ਮੋਟਰਸਾਈਕਲ ਦੇ ਚੋਰੀ ਦੇ ਮੋਟਰਸਾਈਕਲ ਦੇ ਨਾਲ ਕਾਬੂ ਕੀਤਾ ਗਿਆ। ਗੱਲਬਾਤ ਕਰਨ ਲਈ ਸਾਡੇ ਨਾਲ SI ਰਾਜਕੁਮਾਰ ਸਾਡੇ ਨਾਲ ਨੇ। ਸਰ, ਜਿਹੜਾ ਇਹ ਮੋਟਰਸਾਈਕਲ ਤੁਹਾਡੇ ਵੱਲੋਂ ਪਕੜਿਆ ਗਿਆ ਚੋਰੀ ਦਾ, ਕੌਣ ਸੀ ਬੰਦਾ ਅਤੇ ਕਿੱਥੇ ਪਕੜਿਆ ਗਿਆ? ਇਹ ਮਿਤੀ 26/6 ਨੂੰ ਮੈਂ ਅਤੇ ਸਮੇਤ ਪੁਲਿਸ ਪਾਰਟੀ ਨਾਕਾ ਲਾਇਆ ਸੀ ਨਰਤਵਾੜਾ ਰੋਡ 'ਤੇ। ਉੱਥੇ ਗੁਪਤ ਸੂਚਨਾ ਮਿਲੀ ਸੀ ਕਿ ਹਰਮਨ ਰਾਣਾ ਕਿ ਚੋਰੀ ਦਾ ਮੋਟਰਸਾਈਕਲ ਲੈ ਕੇ ਜਿਹਦੇ ਉੱਪਰ ਜਾਲੀ ਨੰਬਰ ਲਾਇਆ ਇੱਧਰ ਨੂੰ ਆ ਰਿਹਾ, ਤਾਂ ਉੱਥੇ ਨਾਕਾਬੰਦੀ ਕਰਕੇ ਉਹਨੂੰ ਦੌਰਾਨੇ ਨਾਕਾਬੰਦੀ, ਜਦੋਂ ਇਹ ਪੁਲਿਸ ਪਾਰਟੀ ਨੂੰ ਦੇਖ ਕੇ ਪਿੱਛੇ ਨੂੰ ਮੁੜਨ ਲੱਗਾ ਤਾਂ ਇਹਦਾ ਮੋਟਰਸਾਈਕਲ ਸਲਿੱਪ ਕਰ ਗਿਆ, ਤਾਂ ਉੱਥੋਂ ਅਸੀਂ ਇਹਨੂੰ ਫੜਿਆ ਸੀ। ਤਾਂ ਜਿਹਨੇ ਪੁੱਛਗਿੱਛ ਵਿੱਚ ਦੱਸਿਆ ਕਿ ਮੈਂ ਸਮੇਤ ਅਮਰੀਕ ਸਿੰਘ ਵਾਸੀ ਪਿੰਡ ਹਲਾਲਪੁਰ ਨੇ ਮਲੂਆ ਤੋਂ ਜੀਰੀ ਮੰਡੀ ਹੈ, ਉੱਥੋਂ ਇਹ ਮੋਟਰਸਾਈਕਲ ਦੋ ਸ਼ਰਾਬੀ ਬੰਦਿਆਂ ਤੋਂ ਖੋਹ ਕੀਤਾ ਸੀ। ਅੱਛਾ ਸਰ, ਪਹਿਲਾਂ ਵੀ ਇਸ ਵਿਅਕਤੀ ਦੇ ਉੱਤੇ ਤੁਸੀਂ ਤਫਤੀਸ਼ ਕੀਤੀ ਹੈ, ਕੋਈ ਇੱਦਾਂ ਦੇ ਮਾਮਲੇ ਦਰਜ ਹੋਣ ਚੋਰੀ ਦੇ, ਜਾਂ ਪਹਿਲਾਂ ਵੀ ਕੋਈ ਇੱਦਾਂ ਦੀ ਚੋਰੀ ਦੀਆਂ ਜਿਹੜੀਆਂ ਮੋਟਰਸਾਈਕਲ ਜਾਂ ਕੋਈ ਹੋਰ ਚੀਜ਼ਾਂ ਪਕੜੀਆਂ ਹੋਣ? ਨਹੀਂ, ਇਹੋ ਜਿਹੀ ਗੱਲਬਾਤ ਹੈ ਨਹੀਂ ਹੈ ਇਹੋ ਜਿਹੀ, ਨਾ ਇਹਦੇ ਕੋਈ ਰਿਕਾਰਡ ਦੇ ਵਿੱਚ ਆਈ ਹੈ ਜਿਹਦੇ ਖਿਲਾਫ਼ ਕੋਈ ਮੁਕੱਦਮਾ ਦਰਜ ਹੁੰਦਾ ਹੋਵੇ, ਨਹੀਂ ਇਹੋ ਜਿਹੀ। ਅੱਛਾ ਸਰ, ਜਿਸ ਤਰੀਕੇ ਨਾਲ ਲਗਾਤਾਰ ਚੋਰੀਆਂ ਵੱਧ ਰਹੀਆਂ ਨੇ, ਤੁਹਾਡੇ ਵੱਲੋਂ ਮੁਸਤੈਦੀ ਵਰਤੀ ਜਾ ਰਹੀ ਹੈ, ਹੋਰ ਵੀ ਲੱਗਦਾ ਕਿ ਗਰੋਹ ਤੁਹਾਡੇ ਕਾਬੂ ਆਉਣਗੇ? ਕਿਉਂਕਿ ਜਿਸ ਤਰੀਕੇ ਨਾਲ ਪਿਛਲੇ ਦਿਨ ਥਾਣਾ ਮਜਰੀ ਵੱਲੋਂ ਵੀ ਇੱਕ ਵੱਡਾ ਗਰੋਹ ਪਕੜਿਆ ਗਿਆ, ਪੰਜ ਮੋਟਰਸਾਈਕਲ ਪਕੜੇ ਗਏ, ਅੱਜ ਤੁਹਾਡੇ ਵੱਲੋਂ ਵੀ ਚੋਰੀ ਦਾ ਮੋਟਰਸਾਈਕਲ ਜਿਹੜਾ ਪਕੜਿਆ ਗਿਆ, ਤਾਂ ਇਸ ਨੂੰ ਲੈ ਕੇ ਹੋਰ ਵੀ ਤੁਹਾਡੇ ਲੱਗਦਾ ਧਿਆਨ ਦੇ ਵਿੱਚ ਹੈ ਇੱਦਾਂ ਦਾ ਮਾਮਲਾ ਕੋਈ? ਸਾਡੇ ਵੱਲ ਤੋਂ ਹਰ ਰੋਜ਼ ਕੋਸ਼ਿਸ਼ ਕੀਤੀ ਜਾਂਦੀ ਹੈ ਕਿ ਅਸੀਂ ਮਾੜੇ ਅੰਸਰਾਂ ਨੂੰ ਫੜੀਏ, ਜਾਂ ਕੋਈ ਸਨੈਚਰ ਹੈ, ਜਾਂ ਕੋਈ ਥੋੜ੍ਹਾ ਚੋਰ ਹੈ, ਜਾਂ ਕੋਈ ਮਾੜਾ ਵਿਅਕਤੀ ਆਪਣੇ ਏਰੀਏ ਵਿੱਚ ਹੈ, ਉਹਨੂੰ ਸਾਡੇ ਵੱਲੋਂ ਕੋਸ਼ਿਸ਼ ਹੁੰਦੀ ਹੈ ਉਹਨੂੰ ਵੱਧ ਤੋਂ ਵੱਧ ਫੜ ਕੇ ਜੇਲ੍ਹ ਭੇਜਿਆ ਜਾਵੇ, ਤੇ ਕਾਨੂੰਨ ਦਾ ਸਜ਼ਾ ਦਵਾਈ ਸਕੇ। ਅੱਛਾ ਸਰ, ਜਿਹੜਾ ਇਹ ਮੋਟਰਸਾਈਕਲ ਹੈ, ਇਹ ਤਾਂ ਪਤਾ ਲੱਗਿਆ ਮਾਲਕ ਕੌਣ ਸੀ? ਕੋਈ ਆਈ ਤੁਹਾਡੇ ਕੋਲ ਚੋਰੀ ਦੀ ਰਿਪੋਰਟ ਪਹਿਲਾਂ ਦਰਜ ਸੀ, ਉਹਦਾ ਕੋਈ ਸਨਾਖਤ ਹੋਈ ਹੈ ਮੋਟਰਸਾਈਕਲ ਦੀ? ਇਹ ਮੋਟਰਸਾਈਕਲ ਮਲੂਆ ਦਾ ਹੈ, ਉਹਦੇ ਕੋਲੋਂ ਖੋਹ ਹੋਇਆ ਸੀ, ਪਰ ਸਾਡੇ ਕੋਲ ਇਹਦੀ ਕੰਪਲੇਂਟ ਨਹੀਂ ਸੀ, ਇਹ ਮਲੂਆ ਥਾਣੇ ਵਿੱਚ ਕੰਪਲੇਂਟ ਸੀ ਇਹਦੀ। ਅੱਛਾ, ਉਹਦੀ ਵੈਰੀਫਾਈ ਕਰਕੇ ਹੁਣ ਤੁਸੀਂ ਉਹਨਾਂ ਨੂੰ ਵਾਪਸ ਦਿਓਗੇ ਜੇ ਤੁਹਾਡੇ ਕੋਲ ਰਿਪੋਰਟ ਆਉਂਦੀ ਹੈ ਉਹਨਾਂ ਦੀ ਮਲੂਆ ਥਾਣੇ ਤੋਂ? ਜੋ ਪ੍ਰੋਸੀਜਰ ਹੈ ਉਹਦੇ ਮੁਤਾਬਕ ਜਿਹਦਾ ਮੋਟਰਸਾਈਕਲ ਮਾਲਕ ਬੋਲਿਆ, ਕੋਈ ਇੱਦਾਂ ਦੀ ਚੋਰੀਆਂ ਨਹੀਂ, ਕੋਈ ਇਹੋ ਜਿਹੀ ਗੱਲਬਾਤ ਨਹੀਂ। ਠੀਕ ਹੈ, ਬਿਲਕੁਲ, ਤੁਸੀਂ ਦੇਖ ਸਕਦੇ ਹੋ ਕਿ ਇਹ ਸਨ ਮੁੱਲਾਂਪੁਰ ਥਾਣਾ ਦੇ SI ਰਾਜਕੁਮਾਰ, ਜਿਨ੍ਹਾਂ ਵੱਲ ਦੱਸਿਆ ਗਿਆ ਕਿ ਲਗਾਤਾਰ ਇੱਦਾਂ ਦੇ ਚੋਰੀ ਦੀਆਂ ਵਾਰਦਾਤਾਂ ਜਿਹੜੇ ਲੋਕ ਕਰ ਰਹੇ ਨੇ ਉਹਨਾਂ ਨੂੰ ਪਕੜਿਆ ਜਾ ਰਿਹਾ। ਪਿਛਲੇ ਦਿਨ ਹੀ ਮਜਰੀ ਥਾਣਾ ਪੁਲਿਸ ਨੂੰ ਇੱਕ ਵੱਡੀ ਕਾਮਯਾਬੀ ਹਾਸਲ ਹੋਈ ਸੀ, ਦੂਜੇ ਪਾਸੇ ਅੱਜ ਮੁੱਲਾਂਪੁਰ ਪੁਲਿਸ ਨੂੰ ਵੀ ਵੱਡੀ ਕਾਮਯਾਬੀ ਹਾਸਲ ਹੋਈ, ਜਦੋਂ ਚੋਰੀ ਦੇ ਮੋਟਰਸਾਈਕਲ ਦੇ ਨਾਲ ਇੱਕ ਵਿਅਕਤੀ ਨੂੰ ਪਕੜਿਆ ਗਿਆ, ਜਿਸ ਨੇ ਕਬੂਲਿਆ ਕਿ ਮੈਂ ਮਲੂਆ ਤੋਂ ਇਹ ਚੋਰੀ ਕੀਤਾ ਸੀ। ਉਸ ਤੋਂ ਬਾਅਦ ਪੁਲਿਸ ਨੂੰ ਇੱਕ ਗੁਪਤ ਸੂਚਨਾ ਮਿਲੀ ਸੀ ਕਿ ਇੱਕ ਵਿਅਕਤੀ ਚੋਰੀ ਦੇ ਮੋਟਰਸਾਈਕਲ ਦੇ ਨਾਲ ਆ ਰਿਹਾ, ਜਦੋਂ ਪੁਲਿਸ ਨੇ ਨਰਤਵਾੜਾ ਰੋਡ ਦੇ ਉੱਤੇ ਨਾਕਾ ਲਗਾਇਆ ਤਾਂ ਨਾਕੇ ਦੌਰਾਨ ਜਦੋਂ ਪੁਲਿਸ ਨੂੰ ਦੇਖਿਆ ਉਹ ਪਿੱਛੇ ਭੱਜਣ ਲੱਗਿਆ ਸੀ, ਪੁਲਿਸ ਨੂੰ ਦੱਸਿਆ ਗਿਆ, ਫਿਰ ਉਹ ਉੱਥੇ ਸਲਿੱਪ ਹੁੰਦਾ ਉਸਦਾ ਮੋਟਰਸਾਈਕਲ, ਉਸ ਤੋਂ ਬਾਅਦ ਪੁਲਿਸ ਉਸ ਨੂੰ ਕਾਬੂ ਕਰਦੀ ਹੈ ਅਤੇ ਨਾਲ ਦੀ ਨਾਲ ਸਖਤੀ ਦੇ ਨਾਲ ਜਦੋਂ ਪੁੱਛਿਆ ਜਾਂਦਾ ਤਾਂ ਉਹ ਕਬੂਲ ਕਰਦਾ ਕਿ ਮੈਂ ਮੋਟਰਸਾਈਕਲ ਚੋਰੀ ਦਾ ਕੀਤਾ ਹੈ। ਤਾਂ ਹੋਰ ਖਬਰਾਂ ਦੇਖਣ ਲਈ ਵੱਧ ਤੋਂ ਚੈਨਲ ਨੂੰ ਸਬਸਕ੍ਰਾਈਬ ਕਰਿਓ ਅਤੇ ਇਸ ਵੀਡੀਓ ਨੂੰ ਵੱਧ ਤੋਂ ਸ਼ੇਅਰ ਕਰੋ, ਜਿਹਦੇ ਨਾਲ ਕਿ ਹਰ ਇਨਸਾਨ ਤੱਕ ਇਹ ਖਬਰ ਪਹੁੰਚ ਸਕੇ। ਤੁਹਾਡੇ ਨਾਲ ਕੈਮਰਾਮੈਨ ਸੁਮਿਤ ਦੇ ਨਾਲ ਹਰਤੇਜ ਸਿੰਘ ਤੇਜੀ, HN1 ਨਿਊਜ਼।